ਇਹਦੇ ਅਕੋਰਡਿੰਗ ਆਪਾਂ ਸੂਟ ਤਿਆਰ ਕਰਾਂਗੇ। ਵੈਸੇ ਮੇਰਾ ਆਲਮੋਸਟ ਸੂਟ ਮੇਰਾ ਕੰਪਲੀਟ ਹੋ ਚੁੱਕਿਆ। ਮੈਂ ਦੋ ਵਾਲੀਆਂ ਦੁਪੱਤੀਆਂ ਰੱਖੀਆਂ ਸੀ ਤੁਹਾਨੂੰ ਦੱਸਣ ਲਈ ਵੀ ਕਿਵੇਂ ਆਪਾਂ ਪ੍ਰਿੰਟਡ ਦੁਪੱਟੇ ਦੇ ਅਕੋਰਡਿੰਗ ਆਪਾਂ ਇਹ ਚੀਜ਼ਾਂ ਬਣਾ ਸਕਦੇ ਹਾਂ। ਚਲੋ ਆਪਾਂ ਸਟਾਰਟ ਕਰਦੇ ਹਾਂ। ਜਿਹਦੇ ਵਿੱਚ ਮੈਂ ਵਾਈਟ ਕਲਰ ਅਤੇ ਇਹ ਵਾਲਾ ਕਲਰ ਮੈਂ ਬਣਾਇਆ, ਵੈਸੇ ਬਰਾਊਨ ਕਲਰ, ਥੋੜ੍ਹਾ ਡਾਰਕ ਬਰਾਊਨ ਕਹਿ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਵਾਈਟ ਕਲਰ ਲਵਾਂਗੇ। ਵਾਈਟ ਕਲਰ ਮੈਂ ਕਾਫੀ ਪਤਲਾ ਕੀਤਾ ਹੋਇਆ, ਜਿਸ ਤਰ੍ਹਾਂ ਪਾਣੀ ਵਾਂਗੂ ਹੀ ਕੀਤਾ ਹੋਇਆ। ਇਸ ਤਰ੍ਹਾਂ ਆਪਾਂ ਲਗਾਵਾਂਗੇ ਪਾਣੀ ਕਲਰ। ਸਾਰੇ ਕਿਤੇ ਨਹੀਂ ਲਾਉਣਾ ਹੈ ਆਪਾਂ, ਥੋੜ੍ਹਾ ਥੋੜ੍ਹਾ ਟੱਚ ਦੇਵਾਂਗੇ ਆਪਾਂ। ਇੰਨਾ ਕੁ ਪਤਲਾ ਕਰ ਲੈਣਾ ਆਪਾਂ ਵੀ ਜਦੋਂ ਆਪਾਂ ਹੋਰ ਰੰਗ ਦੂਸਰਾ ਛੱਡਾਂਗੇ ਉੱਪਰ ਆਸਾਨੀ ਨਾਲ ਫੈਲ ਸਕੀਏ। ਜਿਸ ਤਰ੍ਹਾਂ ਆਪਾਂ ਸਿਲਕ ਪੇਂਟ ਕਰਦੇ ਹਾਂ, ਸਿਲਕ ਪੇਂਟ ਦੀ ਮੇਰੀ ਵੀਡੀਓ ਬਣਾਈ ਪਈ ਆ, ਇੱਕ ਦੋ ਦਿਨਾਂ 'ਚ ਮੈਂ ਅਪਲੋਡ ਕਰੂੰਗੀ। ਉਹਦੇ ਵਿੱਚ ਵੀ ਬਹੁਤ ਪਤਲੇ ਕਲਰ ਹੁੰਦੇ ਆ ਉਹ ਸਿਲਕ ਪੇਂਟ ਵਾਲੇ। ਜੋ ਵੀ ਤੁਹਾਡੇ ਮਨ 'ਚ ਆਉਂਦਾ ਹੁੰਦਾ ਉਹਨੂੰ ਟਰਾਈ ਕਰਕੇ ਦੇਖਿਆ ਕਰੋ। ਅੱਜ ਲਾਈਟ ਹੈ ਨਹੀਂ, ਮੇਰੇ ਨੇੜੇ ਇਨਵਰਟਰ ਪਿਆ, ਕੁਛ ਉਹਦੀ ਆਵਾਜ਼ ਆ ਰਹੀ ਹੈ, ਸੋਰੀ। ਇਸ ਤਰ੍ਹਾਂ ਜਿੱਥੇ ਇੱਥੇ ਆਪਾਂ ਵਾਈਟ ਕਲਰ ਲਾਇਆ ਉੱਥੇ ਨਹੀਂ ਆਪਾਂ ਬਰਾਊਨ ਲਾਉਣਾ, ਉਹਦੇ ਨਾਲ ਨਾਲ ਲਗਾਉਣਾ। ਜਿਸ ਤਰ੍ਹਾਂ ਆਪਾਂ ਲੋੜ ਪੈਂਦੀ ਤਾਂ ਪਾਣੀ ਲਾ ਸਕਦੇ ਆਪਾਂ। Thank you.
ਹੁਣ ਆਪਾਂ ਅਗਲੀ ਪੱਤੀ ਤਿਆਰ ਕਰਾਂਗੇ। ਠੀਕ ਹੈ ਜੀ, ਆਪਾਂ ਵਾਈਟ ਕਲਰ ਲਗਾ ਲਿਆ। ਹੁਣ ਆਪਾਂ ਬਰਾਊਨ ਲਗਾਵਾਂਗੇ। ਜਿਹੜਾ ਵੀ ਤੁਸੀਂ ਪ੍ਰਿੰਟਡ ਦੁਪੱਟੇ ਤੋਂ ਵੇਖ ਕੇ ਕਾਪੀ ਕਰੋਗੇ ਤਕਰੀਬਨ ਉਹਦੇ ਵਿੱਚ ਤੁਹਾਨੂੰ ਪਤਲੇ ਹੀ ਰੰਗ ਦੀ ਲੋੜ ਪਊਗੀ। ਜਿਸ ਤਰ੍ਹਾਂ ਮੈਂ ਸਾਈਡ ਵਾਲਾ ਥੋੜ੍ਹਾ ਜਿਹਾ ਘੱਟ ਪਤਲਾ ਰੱਖਿਆ, ਜਿਹੜਾ ਵਾਈਟ ਆ ਉਹ ਮੇਰਾ ਕਾਫੀ ਪਤਲਾ ਹੈ, ਕਿਉਂਕਿ ਸਾਈਡ ਵਾਲਾ ਜਦੋਂ ਆਪਾਂ ਜ਼ਿਆਦਾ ਪਤਲਾ ਕਰਾਂਗੇ ਤਾਂ ਪਾਸੇ 'ਤੇ ਫੈਲੇਗਾ। ਇਹ ਵਿਚਾਲੇ ਜੇ ਫੈਲ ਵੀ ਜਾਊਗਾ ਤਾਂ ਕੋਈ ਇਹਦਾ ਇਹ ਨੈਚੁਰਲ ਲੁੱਕ ਹੀ ਦੇਣੀ ਇਹਨੇ ਜੇ ਫੈਲੂਗਾ ਵੀ ਵਿੱਚ। ਜਿਹੜਾ ਬਾਹਰ ਵਾਲਾ ਜੇ ਫੈਲਦਾ ਉਹਦਾ ਫਿਰ ਥੋੜ੍ਹਾ ਚੰਗਾ ਨਹੀਂ ਲੱਗਦਾ। ਕੁਛ ਨਾ ਕੁਛ ਨਵਾਂ ਟਰਾਈ ਕਰਿਆ ਕਰੋ। ਜਦੋਂ ਫੈਲ ਗਿਆ ਨੇ ਬਹੁਤ ਸੋਹਣਾ ਹੋ ਜਾਣਾ। ਪਹਿਲਾਂ ਕਾਫੀ ਗਿੱਲਾ ਸੀ ਥੋੜ੍ਹਾ ਜਿਹਾ ਬ੍ਰੱਸ਼, ਉਨਾ ਵਧੀਆ ਨਹੀਂ ਸੀ, ਉੱਪਰ ਸਫਾਈ ਨਹੀਂ ਸੀ ਆ ਰਹੀ। ਹੁਣ ਆਪਾਂ ਹਲਕਾ ਹਲਕਾ ਫਿਰ ਉੱਤੇ ਬ੍ਰੱਸ਼ ਮਾਰਾਂਗੇ। ਬ੍ਰੱਸ਼ ਵੀ ਦੇਖੋ ਮੇਰਾ ਬਹੁਤ ਹੀ ਜ਼ਿਆਦਾ ਰਫ ਬ੍ਰੱਸ਼ ਰੱਖਿਆ ਮੈਂ ਕੋਲ। ਹਜੇ ਹਲਕਾ ਹਲਕਾ ਫੈਲ ਰਿਹਾ ਵਿੱਚ, ਹੌਲੀ ਹੌਲੀ ਉਹਨੇ ਆਪਣਾ ਆਪ ਹੀ ਵਧੀਆ ਬਣ ਜਾਣਾ ਨੇ।
ਧੀ ਦੇ ਵਿਸਾਹ ਤੋਂ ਪਹਿਲਾਂ ਆਪਾਂ ਵਾਈਟ ਹੀ ਲਗਾਵਾਂਗੇ। ਕਈ ਹੁਣ ਆਪਾਂ ਗ੍ਰੀਨ ਕਲਰ ਲਗਾਵਾਂਗੇ। ਜਿਸ ਤਰ੍ਹਾਂ ਆਪਾਂ ਔਰਗੈਂਜੀ ਦਾ ਦੁਪੱਟਾ ਪਤਲਾ ਪਾਣੀ ਵਾਂਗ ਕਰਕੇ ਬਣਾਉਂਦੇ ਹਾਂ ਨਾ, ਦੁਪੱਟਾ ਉਸ ਤਰ੍ਹਾਂ ਹੀ ਬਣਨਾ ਹੈ। ਕੋਈ ਵੀ ਪੁਰਾਣਾ ਦੁਪੱਟਾ ਤੁਸੀਂ ਆਪਦਾ ਸੂਟ ਉਹਦੇ ਨਾਲ ਬਣਾ ਕੇ ਵਧੀਆ ਰੈਡੀ ਕਰ ਸਕਦੇ ਹੋ ਤੁਸੀਂ। ਕਈ ਵਾਰ ਆਪਣਾ ਸੂਟ ਖਰਾਬ ਹੋ ਜਾਂਦਾ ਜਾਂ ਆਪਾਂ ਵੈਸੇ ਹੀ ਆਪਣੇ ਪਾਉਣ ਦੇ ਕਾਬਲ ਨਹੀਂ ਰਹਿੰਦਾ ਉਹ, ਸੋ ਤੁਸੀਂ ਦੁਬਾਰਾ ਸੂਟ ਵਧੀਆ ਬਣਾ ਸਕਦੇ ਹਾਂ। ਤੁਹਾਨੂੰ ਬਾਅਦ 'ਚ ਦਿਖਾਉਂਦੀ ਹਾਂ ਦੁਪੱਟਾ ਵੀ, ਮੇਰਾ ਬਹੁਤ ਬਹੁਤ ਸੋਹਣਾ ਸੀ ਦੁਪੱਟਾ ਜਿਹੜਾ ਪੇਂਟ ਲਈ ਆਇਆ ਸੀ। ਇਸ ਤਰ੍ਹਾਂ ਤੁਸੀਂ ਪਾਣੀ ਵੀ ਲਗਾ ਸਕਦੇ ਹਾਂ। ਆਪਾਂ ਹੁਣ ਇਹਨੂੰ ਆਊਟਲਾਈਨ ਕਰਾਂਗੇ ਬਲੈਕ ਦੇ ਨਾਲ। ਆਊਟਲਾਈਨ ਵੀ ਤਾਂ ਸੁੱਕੇ ਤੋਂ ਕਰਨੀ ਆ। ਇਹ ਦੇਖੋ ਮੇਰਾ ਥੋੜ੍ਹਾ ਫੈਲ ਰਿਹਾ ਹਜੇ।
तो है ऐसा। इस तरह ही होना वो फ्लावर कैमरा कर लो। जिनी देर आप आउटलाइन नहीं करते उन्नी देर अपनी फ्लावर दी फिनिशिंग नहीं होंगी, आउटलाइन के नाल ही कंप्लीट होंगे। आउटलाइन लिए मैं 4 नंबर ब्रश लिया राउंड ब्रश, तुम चाहो तो बरीक ले सकते। ये भी चल रही अपना बोर वाली डंडी भी आउटलाइन करांगे। अज मेरे को हमने एक कस्टमर आया सी, वो भी कहते मेरे को दुपट्टे पे आ पुराने, मैं भी पेंट करवाऊंगी। अपने को कई बार बहुत सोहने सोहने दुपट्टे पे होंगे पुराने, पर अपन खुद को यह नहीं पता होंगे भी आप यदा की करांगे। आप बस एक उन्होंने कंडम जा करके सुट दें भी नहीं हूँ लौट दी इन्हों अपन, पर नहीं बहुत कम आ सकते हैं तो सूट बना सकते हैं। सूट में एक नवी लुक आती है इस चीज़ों के नाल। ये भी असं किसी दिन एक दिन घर गए से किसी के, उन्होंने बहुत सोहना दुपट्टा पिया से, मैं उन्होंने राय दी भी तुम दुपट्टे सूट बनवा लो। फिर उस तो बाद मेरे को काफ़ी सूट आए पुराने दुपट्टिया के नाल। ठीक है जी, इस तरह आप आउटलाइन करना। हम मैं तुम्हें पूरा सूट दिखाई है, ये मेरा सूट जो हम बनाया मैं तुम्हें दिखा रही हूँ। तो मेरा जो पहला मैं मेरे को दुपट्टा सी, ठीक है जी। इस तरह मैं सूट के ब्लॉक ला आप ही ब्लॉक बनाया से, देखो जो लंबिया ने ये लाइया
ओके जी भाई, सत श्री अकाल, मिलते हैं अगले वीडियो ते।